Guys, this is Amarjot Singh. I've been watching this video about the Brampton students fighting in the law action and conviction and other things. And I got many calls from Brampton and saying, "Look, what do you think about the immigration angle?" ਲੋਕਾਂ ਨੇ ਪੁੱਛਿਆ ਕਿ ਵੀ ਇਮੀਗ੍ਰੇਸ਼ਨ ਦੇ ਬਾਰੇ ਕੀ ਸੋਚਦੇ ਹੋ ਨਾ, ਸਟੂਡੈਂਟ ਦਾ ਕੀ ਹੋਏਗਾ ਫਿਊਚਰ। ਉਹਦੇ ਬਾਰੇ ਮੈਂ ਇੱਕ ਛੋਟੀ ਜਿਹੀ ਵੀਡੀਓ ਬਣਾਈ ਹੈ ਤੁਹਾਨੂੰ ਇਹ ਦਿਖਾਉਂਦਾ ਕਿ ਵੀ ਕ੍ਰਾਈਮ ਜਿਹੜਾ ਹੈ ਨਾ ਕੈਨੇਡਾ ਵਿੱਚ ਅਗਰ ਤੁਸੀਂ ਕਨਵਿਕਟ ਹੋ ਗਏ ਤੁਹਾਡਾ ਫਿਊਚਰ ਜ਼ੀਰੋ ਹੈ, ਖਤਮ ਹੈ। ਯੂ ਹੈਵ ਟੂ ਗੋ ਬੈਕ ਟੂ ਇੰਡੀਆ। ਸੋ ਕ੍ਰਾਈਮਸ ਕਿਹੜੇ ਕ੍ਰਾਈਮਸ ਹੈ ਇੱਥੇ ਤੁਹਾਨੂੰ ਮੈਂ ਇੱਕ ਲਿਸਟ ਬਣਾਈ ਹੋਈ ਹੈ। ਕ੍ਰਾਈਮਸ ਕੈਨ ਮੇਕ ਯੂ ਇਨਐਡਮਿਸਿਬਲ। ਇਨਐਡਮਿਸਿਬਲ ਜਿਹੜਾ ਵਰਡ ਹੈ ਉਹ ਯਾਦ ਕਰ ਲਓ। ਜਦ ਤੱਕ ਤੁਸੀਂ ਕੈਨੇਡਾ ਰਹੋਗੇ ਇਨਐਡਮਿਸਿਬਲ ਦੀ ਡੈਫੀਨੇਸ਼ਨ ਨਾ ਭੁੱਲਿਓ। ਇਨਐਡਮਿਸਿਬਲ ਦਾ ਮਤਲਬ ਇਹੀ ਹੈ ਕਿ ਵੀ ਤੁਸੀਂ ਐਡਮਿਸ਼ਨ ਦੇ ਲਾਇਕ ਨਹੀਂ ਹੋ, ਜਾਂ ਤੁਸੀਂ ਆ ਨਹੀਂ ਸਕਦੇ ਜਾਂ ਇੱਥੇ ਹੋ, ਦੈਨ ਯੂ ਵਿਲ ਬੀ ਰਿਮੂਵਡ। ਰਿਮੂਵਡ ਮਤਲਬ ਕਿ ਡੀਪੋਰਟੇਸ਼ਨ। ਡੀਪੋਰਟੇਸ਼ਨ ਦੇ ਬਾਰੇ ਵੀ ਤੁਹਾਨੂੰ ਮੈਂ ਦੱਸ ਦੇਣਾ ਕੀ ਹੈ। ਕਿ ਡੀਪੋਰਟੇਸ਼ਨ ਦਾ ਮਤਲਬ ਹੁੰਦਾ ਹੈ ਜਿਹੜਾ CBS ਇੱਕ ਸੰਸਥਾ ਤੁਹਾਨੂੰ ਪਤਾ ਹੀ ਹੋਣਾ ਰਿਮੂਵਲ ਕਰਦੀ ਹੈ। ਰਿਮੂਵਲ 3 ਤਰੀਕੇ ਨਾਲ ਕਰਦੇ ਆ, ਡਿਪਾਰਚਰ ਆਰਡਰ, ਐਕਸਕਲੂਜਨ ਆਰਡਰ, ਡੀਪੋਰਟੇਸ਼ਨ। ਇਹਨਾਂ ਦੀ ਤੁਸੀਂ ਵੈਬਸਾਈਟ 'ਤੇ ਜਾ ਕੇ ਤੁਸੀਂ ਪੜ੍ਹ ਸਕਦੇ ਹੋ ਕਿ ਡੀਪੋਰਟੇਸ਼ਨ ਕੀ ਹੈ। ਡੀਪੋਰਟੇਸ਼ਨ ਦਾ ਮਤਲਬ ਸਿਰਫ ਇੰਨਾ ਹੀ ਹੈ ਕਿ ਡੀਪੋਰਟੇਸ਼ਨ ਅਗਰ ਤੁਹਾਨੂੰ ਲੱਗ ਗਈ ਤਾਂ ਦੁਬਾਰਾ ਆਉਣ ਲਈ ਤੁਹਾਨੂੰ ਫਿਰ ਇੱਕ ਮਿਨਿਸਟਰ ਦੀ ਪਰਮਿਟ ਲੈਣਾ ਪਏਗਾ। ARC ਕਹਿੰਦੇ ਆ, ਆਥੋਰਾਈਜੇਸ਼ਨ ਟੂ ਰਿਟਰਨ ਟੂ ਕੈਨੇਡਾ। ਸੋ ਉਹ ਤੁਹਾਨੂੰ ਅਪਲਾਈ ਕਰਨਾ ਪਏਗਾ, ਤਾਂ ਫਿਰ ਤੁਸੀਂ ਆਓਗੇ, ਅਦਰਵਾਈਜ਼ ਤੁਸੀਂ ਆ ਨਹੀਂ ਸਕਦੇ। ਸੋ ਦਿਸ ਇਜ਼ ਅ ਵੈਰੀ ਸੀਰੀਅਸ ਇਸ਼ੂ। ਅਤੇ ਜੋ ਵੀ ਤੁਹਾਡਾ ਕੋਈ ਫਿਊਚਰ ਤੁਸੀਂ ਪਲੈਨਿੰਗ ਕਰਦੇ ਹੋ, ਵਰਕ ਪਰਮਿਟ ਲਿਆਂਗੇ, ਪੱਕੇ ਹੋਵਾਂਗੇ, ਫਲਾ ਫਲਾ ਫਲਾ, ਸੋ ਹੋਵੇਗਾ, ਸਭ ਜ਼ੀਰੋ ਹੋ ਜਾਏਗਾ ਕੰਮ। ਸੋ ਕੋਈ ਇੱਦਾਂ ਦਾ ਕ੍ਰਾਈਮ ਨਾ ਕਰ ਲੈਣਾ। ਤੁਹਾਨੂੰ ਮੈਂ ਕ੍ਰਾਈਮ ਦੇ ਲਿਸਟ ਤੁਹਾਨੂੰ ਦੱਸ ਦਿੰਦਾ। DWAI, ਥੈਫਟ, ਡਰੱਗ ਟ੍ਰੈਫਿਕਿੰਗ, ਡਰੱਗ ਪੋਜੈਸ਼ਨ, ਅਸੌਲਟ ਜਿਹੜੀ ਉਹ ਚੱਲ ਰਹੇ ਅੱਜ ਕੱਲ੍ਹ ਜਿਹੜੇ ਨਾ, ਉਹ ਆਓ ਜੀ ਤੁਸੀਂ ਬਾਹਰ ਨਿਕਲੋ, ਤੁਹਾਨੂੰ ਦੇਖ ਲਿਆਂਗੇ, ਮਾਰ ਦਿਆਂਗੇ ਕਿ ਬਈ ਬੇਸਬਾਲ ਬੈਟ ਔਰ ਸਮਥਿੰਗ ਵਟਐਵਰ। ਸੋ ਐਵਰੀਥਿੰਗ ਇਜ਼ ਥੀਸ ਆਰ ਇੰਡਾਈਟੇਬਲ ਓਫੈਂਸਿਸ। ਇੰਡਾਈਟੇਬਲ ਦਾ ਮਤਲਬ ਸਿਰਫ ਨਹੀਂ ਹੈ ਕਿ ਬਈ ਅਗਰ ਜੇ ਤੁਹਾਡੀ ਸਜ਼ਾ ਹੋ ਗਈ, ਸੋ ਇਟ ਮੋਰ ਲੈਸ ਲਾਈਕਲੀ ਵਿਲ ਬੀ ਅੰਡਰ ਸੈਕਸ਼ਨ ਇਮੀਗ੍ਰੇਸ਼ਨ ਪ੍ਰੋਟੈਕਸ਼ਨ ਐਕਟ 36(1)(a), 36(2)(a। ਇਹ ਤੁਸੀਂ ਇਹ ਦੇਖ ਲਓ ਕਿ ਹੈ ਕੀ ਹੈ। ਦਿਸ ਇਜ਼ ਅੰਡਰ IRPA। IRPA ਦੀ ਤੁਹਾਨੂੰ ਮੈਂ ਦਿਖਾ ਦਿੰਦਾ। ਵਟ ਇਜ਼ IRPA? ਇਟਸ ਰਾਈਟ ਹੀਅਰ, ਆਮ ਸੌਰੀ ਹੀਅਰ। ਸੋ ਦਿਸ ਇਜ਼ ਕਾਲਡ ਇਮੀਗ੍ਰੇਸ਼ਨ ਰਿਫਿਊਜੀ ਪ੍ਰੋਟੈਕਸ਼ਨ ਐਕਟ। ਇਹ ਤੁਸੀਂ ਯਾਦ ਕਰ ਲਓ, ਨੋਟ ਕਰ ਲਓ। ਕਿਸੇ ਵੀ ਕ੍ਰਿਮੀਨਲ ਲਾਇਰ ਅਗਰ ਜੇ ਤੁਹਾਡਾ ਕੋਈ ਚੱਕਰ ਚੱਲ ਗਿਆ ਤਾਂ ਕ੍ਰਿਮੀਨਲ ਲਾਇਰ ਨੂੰ ਕਹਿਣਾ ਕਿ am I willing, am I likely to be charged for serious criminality of 36(1)(a) or criminality. Both of them will attract inadmissibility, and they will remove you. Hoega ki they will make a report against you, which is called report on inadmissibility, and then the Immigration Refugee Board will decide in an admissibility hearing whether you should be removed or not. ਜੇ ਅਗਰ ਉਹ ਡਿਸਾਈਡ ਕਰਦੇ हैं yes you are convicted under those charges and there's no appeal, then they will ask you to leave because they will issue you a removal order. Removal order ਹੁੰਦਾ ਹੈ section 45 and D. Look at this one. Make an applicable removal order against a foreign national. ਤੁਹਾਨੂੰ ਕੋਲ removal order ਹੋ ਗਿਆ, that means bye bye Canada, welcome back to India. ਸੋ ਇਹੀ ਮੈਂ ਤੁਹਾਨੂੰ ਦੱਸਣਾ ਸੀ ਕਿ ਵੀ ਤੁਸੀਂ ਥੋੜ੍ਹਾ ਜਿਹਾ ਸੁਚੇਤ ਹੋ ਕੇ ਰਹੋ। ਭਾਵੇਂ ਤੁਸੀਂ ਸਟੱਡੀ ਪਰਮਿਟ 'ਤੇ ਹੋ, ਵਰਕ ਪਰਮਿਟ 'ਤੇ ਹੋ, ਵਿਜ਼ਟਰ ਪਰਮਿਟ 'ਤੇ ਹੋ, ਕਿਸੇ ਵੀ ਹੋਰ ਕੱਚੇ ਵਰਕ ਪਰਮਿਟ 'ਤੇ ਹੋ, ਕਿਸੇ ਵੀ ਕੱਚੇ ਪਰਮਿਟ 'ਤੇ ਹੋ, ਸੌਰੀ, ਜਦ ਤੱਕ ਤੁਸੀਂ ਸਿਟੀਜ਼ਨ ਨਹੀਂ ਬਣਦੇ, ਸੋ ਯੋਰ ਸਟੇਟਸ ਇਜ਼ ਓਪਨ। ਮਤਲਬ ਕਿ ਤੁਹਾਡਾ ਜਿਹੜਾ ਰਿਸਕ ਹਮੇਸ਼ਾ ਚੱਲਦਾ ਰਹੇਗਾ। ਸੋ ਦੈਟਸ ਆਲ ਆਈ ਹੈਡ ਟੂ ਸੇ। ਸੋ ਆਈ ਹੋਪ you like my information. Share it with other people, and if you want a list of all these crimes I can send it to you. ਮੇਰੇ ਕੋਲ ਇਹ ਸਾਰੀ ਲਿਸਟਾਂ ਦੀ ਕ੍ਰਾਈਮ ਪਈ ਹੋਈ ਹੈ, ਅਤੇ ਜੇ ਤੁਸੀਂ ਕਹੋਗੇ ਤਾਂ ਮੈਨੂੰ ਤੁਸੀਂ ਈਮੇਲ ਕਰ ਦੇਣਾ, ਕੋਈ ਕਮੈਂਟ ਬਾਕਸ ਲਿਖ ਦੇਣਾ, ਆਈ ਕੈਨ ਈਮੇਲ ਯੂ ਅ ਲਿਸਟ। ਅਤੇ ਬਚ ਕੇ ਰਹੋ ਰੇ ਬਾਬਾ, ਬਚ ਕੇ ਰਹੋ। ਆਲਰਾਈਟ, ਥੈਂਕ ਯੂ।